ਤਰਸੇਮ ਸਿੰਘ ਜੀ ਜਿਹੜਾ ਤੁਹਾਨੂੰ ਇਹ ਕੰਨ ਕੋ ਅਰੈਸਟ ਕਰਵਾਇਆ ਹੈ ਕੀ ਗੱਲਬਾਤ ਹੋਈ ਸੀ ਸਾਰੀ ਨਹੀਂ ਜੀ ਮੈਂ ਮੋਣਕ ਹਦੂਦ ਦੀ ਨਿਸ਼ਾਨਦੇਹੀ ਕਰਾਉਣੀ ਸੀ ਇਹਨੇ ਮੇਰੇ ਤੋਂ 25,000 ਰੁਪਇਆ ਮੰਗਿਆ ਅਤੇ 20,000 'ਚ ਇਹਨੇ ਫਾਈਨਲ ਕੀਤੀ ਮੇਰੇ ਨਾਲ ਫਿਰ ਇਹਨੇ ਮਾਲੇ ਨਿਸ਼ਾਨਦੇਹੀ ਕੀਤੀ ਇਹਨੇ ਰਿਸ਼ਵਤ ਦੇ ਤੌਰ 'ਤੇ ਪੈਸੇ ਲਿੱਤੇ ਸੀ ਮੇਰੇ ਕੋਲ 10,000 ਇਹਨੂੰ ਕੱਲ੍ਹ ਦਿੱਤੇ ਸੀ ਰਿਕਾਰਡਿੰਗ ਕੀਤੀ ਹੈ ਜੀ 10,000 ਰੁਪਇਆ ਅੱਜ ਹੱਥ ਕਵਾਏ ਨੇ ਇਹਦੇ ਰੰਗੇ ਹੱਥੀ ਫੜਿਆ ਤੇ ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਪਰਵਿੰਦਰ ਸਿੰਘ DSP ਵਿਜੀਲੈਂਸ ਸੰਗਰੂਰ ਦੀ ਅਗਵਾਈ 'ਚ ਹਲਕਾ ਲਹਿਰਾਗਾਗਾ ਅਧੀਨ ਪੈਂਦੇ ਮੂਣਕ ਦੇ ਕੰਨਗੋ ਗੁਰਵਿੰਦਰ ਸਿੰਘ ਨੂੰ ਵਿਜੀਲੈਂਸ ਨੇ 10,000 ਰੁਪਏ ਲੈਂਦੇ ਰੰਗੇ ਹੱਥੀ ਕਾਬੂ ਕੀਤਾ ਹੈ। ਇੱਕ ਵਾਰ ਫਿਰ ਦੱਸ ਦਈਏ, ਹਲਕਾ ਲਹਿਰਾਗਾਗਾ ਅਧੀਨ ਪੈਂਦੇ ਮੂਣਕ ਦੇ ਕੰਨਗੋ ਗੁਰਵਿੰਦਰ ਸਿੰਘ ਨੂੰ ਵਿਜੀਲੈਂਸ ਨੇ 10,000 ਰੁਪਏ ਲੈਂਦੇ ਰੰਗੇ ਹੱਥੀ ਕਾਬੂ ਕੀਤਾ ਹੈ। ਸ਼ਿਕਾਇਤਕਰਤਾ ਤਰਸੇਮ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਕੋਈ ਜ਼ਮੀਨ ਦਾ ਕੰਮ ਕਰਵਾਉਣਾ ਸੀ, ਹੱਦਬੰਦੀ ਕਰਵਾਉਣੀ ਸੀ, ਜਿਸ ਲਈ ਮੂਣਕ ਦੇ ਤਹਿਸੀਲਦਾਰ ਨੂੰ ਵੀ ਅਪੀਲ ਕੀਤੀ ਸੀ। ਉਹਨਾਂ ਨੇ ਉਕਤ ਕੰਨਗੋ ਨੂੰ ਹੱਦਬੰਦੀ ਪਤਾ ਕਰਨ ਲਈ ਡਿਊਟੀ 'ਤੇ ਲਗਾਇਆ ਸੀ। ਹੱਦਬੰਦੀ ਸਹੀ ਕਰਨ ਲਈ ਕੰਨਗੋ ਨੇ ਆਨਾਕਾਨੀ ਕੀਤੀ ਅਤੇ ਕੰਮ ਸਹੀ ਕਰਨ ਲਈ 25,000 ਰੁਪਏ ਰਿਸ਼ਵਤ ਦੀ ਮੰਗ ਕੀਤੀ ਸੀ, ਪਰ ਸ਼ਿਕਾਇਤਕਰਤਾ ਨੇ ਕੰਨਗੋ ਨਾਲ 20,000 ਰੁਪਏ ਦੇ ਵਿੱਚ ਸੈਟਿੰਗ ਕਰ ਲਈ ਸੀ, ਜਿਸ ਵਿੱਚ 10,000 ਰੁਪਏ 12 ਅਪ੍ਰੈਲ ਨੂੰ ਮਿਣਤੀ ਕਰਨ ਸਮੇਂ ਦਿੱਤੇ ਗਏ ਸੀ ਅਤੇ 10,000 ਰੁਪਏ ਅੱਜ ਵਿਜੀਲੈਂਸ ਦੀ ਟੀਮ ਦੀ ਹਾਜ਼ਰੀ ਵਿੱਚ ਦਿੱਤੇ ਗਏ ਨੇ। ਟੀਮ ਵੱਲੋਂ ਰੰਗੇ ਹੱਥੀ ਕੰਨਗੋ ਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਇਸ ਬਾਬਤ ਵਿਜੀਲੈਂਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੈਮਰੇ ਸਾਹਮਣੇ ਕੋਈ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ। ਤਰਸੇਮ ਸਿੰਘ ਜੀ ਜਿਹੜਾ ਤੁਹਾਨੂੰ ਇਹ ਕੰਨਗੋ ਅਰੈਸਟ ਕਰਵਾਇਆ ਹੈ, ਕੀ ਗੱਲਬਾਤ ਹੋਈ ਸੀ ਸਾਰੀ? ਨਹੀਂ ਜੀ, ਮੈਂ ਮੋਣਕ ਹਦੂਦ ਦੀ ਨਿਸ਼ਾਨਦੇਹੀ ਕਰਾਉਣੀ ਸੀ। ਇਹਨੇ ਮੇਰੇ ਤੋਂ 25,000 ਰੁਪਇਆ ਮੰਗਿਆ ਅਤੇ 20,000 'ਚ ਇਹਨੇ ਫਾਈਨਲ ਕੀਤੀ ਮੇਰੇ ਨਾਲ, ਫਿਰ ਇਹਨੇ ਮਾਲੇ ਨਿਸ਼ਾਨਦੇਹੀ ਕੀਤੀ, ਇਹਨੇ ਰਿਸ਼ਵਤ ਦੇ ਤੌਰ 'ਤੇ ਪੈਸੇ ਲਿੱਤੇ ਸੀ ਮੇਰੇ ਕੋਲ। ਕਦੋਂ ਤੁਹਾਡੇ ਵੱਲੋਂ ਬਿਜਨਸ ਨੂੰ ਸ਼ਿਕਾਇਤ ਕੀਤੀ ਗਈ ਸੀ? ਪਰਸੋਂ ਕੀਤੀ। ਹੁਣ ਕੀ ਤੁਹਾਨੂੰ ਦੱਸਿਆ ਗਿਆ ਬਿਜਨਸ ਬਾਰੇ? ਰਿਸ਼ਵਤ ਸਜ਼ਾ ਮਿਲੇ ਜੀ ਆਪਦੀ, ਹੈਂ, ਰਿਸ਼ਵਤ ਖੋਰਾਂ ਨੂੰ ਵਧੀਆ ਸਜ਼ਾ ਮਿਲੇ। ਕਿੰਨੇ ਪੈਸੇ ਸਮੇਤ ਕਾਬੂ ਕੀਤਾ ਗਿਆ ਜੀ? 10,000 ਇਹਨੂੰ ਕੱਲ੍ਹ ਦਿੱਤੇ ਸੀ ਰਿਕਾਰਡਿੰਗ ਕੀਤੀ ਹੈ ਜੀ, 10,000 ਰੁਪਏ ਅੱਜ ਹੱਥ ਕਵਾਏ ਨੇ ਇਹਦੇ ਰੰਗੇ ਹੱਥੀ ਫੜਿਆ ਤੇ। ਪੰਜਾਬ ਸਰਕਾਰ ਵੱਲੋਂ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਪਰਵਿੰਦਰ ਸਿੰਘ DSP ਵਿਜੀਲੈਂਸ ਸੰਗਰੂਰ ਦੀ ਅਗਵਾਈ 'ਚ ਹਲਕਾ ਲਹਿਰਾਗਾਗਾ ਅਧੀਨ ਪੈਂਦੇ ਮੂਣਕ ਦੇ ਕੰਨਗੋ ਗੁਰਵਿੰਦਰ ਸਿੰਘ ਨੂੰ ਵਿਜੀਲੈਂਸ ਨੇ 10,000 ਰੁਪਏ ਲੈਂਦੇ ਰੰਗੇ ਹੱਥੀ ਕਾਬੂ ਕੀਤਾ ਹੈ। ਇੱਕ ਵਾਰ ਫਿਰ ਦੱਸ ਦਈਏ, ਹਲਕਾ ਲਹਿਰਾਗਾਗਾ ਅਧੀਨ ਪੈਂਦੇ ਮੂਣਕ ਦੇ ਕੰਨਗੋ ਗੁਰਵਿੰਦਰ ਸਿੰਘ ਨੂੰ ਵਿਜੀਲੈਂਸ ਨੇ 10,000 ਰੁਪਏ ਲੈਂਦੇ ਰੰਗੇ ਹੱਥੀ ਕਾਬੂ ਕੀਤਾ ਹੈ। ਸ਼ਿਕਾਇਤਕਰਤਾ ਤਰਸੇਮ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਕੋਈ ਜ਼ਮੀਨ ਦਾ ਕੰਮ ਕਰਵਾਉਣਾ ਸੀ, ਹੱਦਬੰਦੀ ਕਰਵਾਉਣੀ ਸੀ, ਜਿਸ ਲਈ ਮੂਣਕ ਦੇ ਤਹਿਸੀਲਦਾਰ ਨੂੰ ਵੀ ਅਪੀਲ ਕੀਤੀ ਸੀ। ਉਹਨਾਂ ਨੇ ਉਕਤ ਕੰਨਗੋ ਨੂੰ ਹੱਦਬੰਦੀ ਪਤਾ ਕਰਨ ਲਈ ਡਿਊਟੀ 'ਤੇ ਲਗਾਇਆ ਸੀ। ਹੱਦਬੰਦੀ ਸਹੀ ਕਰਨ ਲਈ ਕੰਨਗੋ ਨੇ ਆਨਾਕਾਨੀ ਕੀਤੀ ਅਤੇ ਕੰਮ ਸਹੀ ਕਰਨ ਲਈ 25,000 ਰੁਪਏ ਰਿਸ਼ਵਤ ਦੀ ਮੰਗ ਕੀਤੀ ਸੀ, ਪਰ ਸ਼ਿਕਾਇਤਕਰਤਾ ਨੇ ਕੰਨਗੋ ਨਾਲ 20,000 ਰੁਪਏ ਦੇ ਵਿੱਚ ਸੈਟਿੰਗ ਕਰ ਲਈ ਸੀ, ਜਿਸ ਵਿੱਚ 10,000 ਰੁਪਏ 12 ਅਪ੍ਰੈਲ ਨੂੰ ਮਿਣਤੀ ਕਰਨ ਸਮੇਂ ਦਿੱਤੇ ਗਏ ਸੀ ਅਤੇ 10,000 ਰੁਪਏ ਅੱਜ ਵਿਜੀਲੈਂਸ ਦੀ ਟੀਮ ਦੀ ਹਾਜ਼ਰੀ ਵਿੱਚ ਦਿੱਤੇ ਗਏ ਨੇ। ਟੀਮ ਵੱਲੋਂ ਰੰਗੇ ਹੱਥੀ ਕੰਨਗੋ ਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਇਸ ਬਾਬਤ ਵਿਜੀਲੈਂਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੈਮਰੇ ਸਾਹਮਣੇ ਕੋਈ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ। ਤਰਸੇਮ ਸਿੰਘ ਜੀ ਜਿਹੜਾ ਤੁਹਾਨੂੰ ਇਹ ਕੰਨਗੋ ਅਰੈਸਟ ਕਰਵਾਇਆ ਹੈ, ਕੀ ਗੱਲਬਾਤ ਹੋਈ ਸੀ ਸਾਰੀ? ਨਹੀਂ ਜੀ, ਮੈਂ ਮੋਣਕ ਹਦੂਦ ਦੀ ਨਿਸ਼ਾਨਦੇਹੀ ਕਰਾਉਣੀ ਸੀ। ਇਹਨੇ ਮੇਰੇ ਤੋਂ 25,000 ਰੁਪਇਆ ਮੰਗਿਆ ਅਤੇ 20,000 'ਚ ਇਹਨੇ ਫਾਈਨਲ ਕੀਤੀ ਮੇਰੇ ਨਾਲ, ਫਿਰ ਇਹਨੇ ਮਾਲੇ ਨਿਸ਼ਾਨਦੇਹੀ ਕੀਤੀ, ਇਹਨੇ ਰਿਸ਼ਵਤ ਦੇ ਤੌਰ 'ਤੇ ਪੈਸੇ ਲਿੱਤੇ ਸੀ ਮੇਰੇ ਕੋਲ। ਕਦੋਂ ਤੁਹਾਡੇ ਵੱਲੋਂ ਬਿਜਨਸ ਨੂੰ ਸ਼ਿਕਾਇਤ ਕੀਤੀ ਗਈ ਸੀ? ਪਰਸੋਂ ਕੀਤੀ। ਹੁਣ ਕੀ ਤੁਹਾਨੂੰ ਦੱਸਿਆ ਗਿਆ ਬਿਜਨਸ ਬਾਰੇ? ਰਿਸ਼ਵਤ ਸਜ਼ਾ ਮਿਲੇ ਜੀ ਆਪਦੀ, ਹੈਂ, ਰਿਸ਼ਵਤ ਖੋਰਾਂ ਨੂੰ ਵਧੀਆ ਸਜ਼ਾ ਮਿਲੇ। ਕਿੰਨੇ ਪੈਸੇ ਸਮੇਤ ਕਾਬੂ ਕੀਤਾ ਗਿਆ ਜੀ? 10,000 ਇਹਨੂੰ ਕੱਲ੍ਹ ਦਿੱਤੇ ਸੀ ਰਿਕਾਰਡਿੰਗ ਕੀਤੀ ਹੈ ਜੀ, 10,000 ਰੁਪਇਆ ਅੱਜ ਹੱਥ ਕਵਾਏ ਨੇ ਇਹਦੇ ਰੰਗੇ ਹੱਥੀ ਫੜਿਆ ਤੇ। ਹਕੀਕਤ TV ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।